हेलो जी, आज सो गुड मॉर्निंग गाइज। जाए हैं एक नवी जगह ते जिसका नाम है किकर लॉज। ये हैगा चंडीगढ़ तो 2 घंटे दूरी ते। सो ये कांगड़ पिंड विच स्थित है। रास्ता जा रहा है इहदा किकर लॉज का। बड़ा टफ या रास्ता है, थोड़ा ऑफ रोडिंग टाइप। सो फाइनली ਆਪਾਂ ਕਿकर लॉज पहुंच गए हैं। सो आ एंट्री गेट है। ਇੱਥੇ ਆਪਾਂ ਨੂੰ ਟਿਕਟ ਕਟਾਉਣੀ ਪੈਂਦੀ ਹੈ जो 500 पर पर्सन टिकट है। आ पर्ची है किकर लॉज की एंड 1 किलोमीटर इतना का रास्ता है, सिंगल कच्चा रोड कह लो या फिर। सो आ पहली साइड आई है, ये तो हॉरर की साइड आ रही है, या फिर इतने सर्वेंट रूम होने ने कट्टे होने है ना स्टार्टिंग में। सो आ देखो मोर बैठा। पहला मेन गेट आता है, उस तो बाद तुहानूं स्लिप देंदे ने। सो उस तो बाद 1 किलोमीटर बाद दूसरा गेट आता है जिथे कार पार्क की जाती है। कार पार्किंग है, जो आप आते हैं इतने कार पार्क करने कार पार्किंग प्लेस बना रखा है। सो ये जो पूरा बना रखा है 1800 एकड़ बना रखा है, और जो कवर किया हुआ है प्रॉपर वो है 10 एकड़। जा रहे हैं कैफेटेरिया हो गया या और कुछ देखते हैं की है। एडवेंचरिंग भी सैक्शन इधर ही है। So till I can't hear that my mind fills up into a creature and it haunts me somewhere much deeper. किकर एडवेंचर क्लब पूछते हैं। सो आज जंगल सफारी ਲਈ जिप्सी है एंड देन एक और पूछते हैं की प्राइस है हॉर्स राइडिंग वगैरह का, कितने बजे तक है। सो जो ये एडवेंचर बाइक इन्हों का रेट हैगा आधे घंटे ਲਈ 1500 और 1 घंटे ਲਈ जंगल ट्रैक का अलग है और नॉर्मल ट्रैक का अलग है। नॉर्मल ट्रैक 1500 और जंगल ट्रैक 2500 रुपया। I got nightmares in my head, I fear that the thoughts build up until I can't hear, that my mind fills up into a creature and it haunts me somewhere much deeper. So 2 घोड़े रेडी कराए ने। सो एक पंकज का और एक मेरा। आ कह रहा ये आया दिल्ली तो, वो आया बंगलौर तो। सो मैं किया बंगलौर वाला सिलेक्ट। सो एक वो वाला है कलकत्ते का, छत्तीसगढ़ का वो वाला घोड़ा जो पंकज ने अपने लिए सिलेक्ट किया। ब्राउन कलर का वो डार्क ब्राउन कह सकते मेरे And silently, it could build and build until you finally see. Whoa, it's taking over. Damn, no closure, moving closer. No exposure, I just wanna be a loner. Some can't stay sober, looking over all their shoulders, like moving boulders just to get out of the home. It sucks, I've had enough. I don't wanna feel the stuck under the rug, all my problems that I shove. I got nightmares in my head, I fear that the thoughts build up until I can't hear, that my mind fills up into a creature and it haunts me somewhere much deeper. I got nightmares in my head, I fear that the thoughts build up until I can't hear, that my mind fills up into a creature and it haunts me somewhere. So Punkin की horse riding ਘੈਂਟ ਹੈ ਹੌਰਸ। ਸੋ ਇੱਕ ਰਾਈਡ ਫਿਲਹਾਲ ਕਰਿਆ ਹੈ, ਉਹ ਸੀਗੀ ਹੌਰਸ ਰਾਈਡ, ਉਹ ਪੰਕਜ ਨਹੀਂ ਕੀਤੀ ਵੈਸੇ। ਹੁਣ ਆਪਾਂ ਜਾ ਰਹੇ ਹਾਂ ਰਿਸੈਪਸ਼ਨ ਵੱਲ ਜਿੱਥੇ ਸਵਿਮਿੰਗ ਪੂਲ ਹੈ ਔਰ ਟਰੈਕ ਵਗੈਰਾ ਹੋ ਗਏ। ਉੱਧਰ ਜਾ ਕੇ ਇੱਕ ਵਾਰ ਚੈੱਕ ਕਰਦੇ ਹਾਂ ਕਿ ਇੱਥੇ ਹੋਰ ਕੀ ਚੀਜ਼ਾਂ ਨੇ। ਸੋ ਆਹ ਥੋੜ੍ਹੀ ਜਿਹੀ ਬੱਚਿਆਂ ਲਈ ਦੂਸਰੇ ਐਡਵੈਂਚਰ ਟਾਈਪ ਖੇਡਣ ਲਈ। It sucks when you finally feel like giving up. Oh God, no luck. Everything feels like you're sticky. ਸੋ ਆਹ ਸਾਰੇ ਰੂਮ ਵਗੈਰਾ ਹੋ ਗਏ। ਸੋ ਆਪਾਂ ਰਿਸੈਪਸ਼ਨ ਵੱਲ ਜਾ ਰਹੇ ਹਾਂ, ਉੱਥੇ ਪੁੱਛਦੇ ਹਾਂ ਉਹਨਾਂ ਨੂੰ। ਸੋ ਆਹ ਰੂਮ ਵਗੈਰਾ ਕੱਟੇ ਹੋਏ ਨੇ, ਔਰ ਜੋ ਪੂਲ ਬਾਰੇ ਦੱਸ ਰਹੇ ਸੀਗੇ ਉਹ ਸਿਰਫ ਪੂਲ ਹੈਗਾ ਓਨਲੀ ਰੂਮਸ ਵਾਲਿਆਂ ਲਈ। ਜੋ ਬਾਹਰੋਂ ਆ ਰਹੇ ਉਹਨਾਂ ਲਈ ਕੋਈ Cuffed to the bed where I sleep, don't give a fuck, can't stop, unplug, feeling overwhelmed, I think I've had enough, gotta find a way to get some energy, gotta find someone who's ਆ ਸੀਗਾ ਕੈਫੇ। ਐਂਡ ਦੈਨ ਹੁਣ ਇਸ ਤੋਂ ਬਾਅਦ ਜੋ ਵਿਊ ਹੈ ਇਸ ਟਾਈਮ ਦਾ, ਸ਼ਾਮ ਦੇ ਹੋ ਗਏ ਨੇ 6:35, ਸਾਹਮਣੇ ਸਵਿਮਿੰਗ ਪੂਲ। ਕਿਆ ਵਿਊ ਹੈ, ਔਸਮ ਵਿਊ। ਮੇਨ ਜੋ ਰੈਸਟੋਰੈਂਟ ਹੈ ਉਹ ਸਾਰਿਆਂ ਲਈ ਹੈ, ਔਰ ਇਹ ਡਾਈਨਿੰਗ 1 ਜਿਵੇਂ ਕੋਈ ਫੈਮਿਲੀ ਜਿਹਨਾਂ ਨੇ ਰੂਮ ਲਿਆ ਹੋਣਾ ਉਹਨਾਂ ਵਾਸਤੇ ਬੁੱਕ ਹੋਣਾ ਡਾਈਨਿੰਗ 1 ਐਂਡ ਡਾਈਨਿੰਗ 2, ਇਹਦਾ ਅਲੱਗ ਵੀ ਹੈਗੇ ਨੇ। ਸੋ ਫਿਲਹਾਲ ਆਪਾਂ ਰੈਸਟੋਰੈਂਟ 'ਚ ਪਹੁੰਚ ਗਏ ਹਾਂ ਐਂਡ ਇੱਥੇ ਬੈਠੇ ਹਾਂ ਹੁਣ।
ऑर्डर करांगे, देखते हैं की मंगवाते हैं, क्योंकि जो 500 रुपये ना पास लिया है सो वो इतने इन्वेस्ट करांगे। सो भाई साहब पास्ता मंगवाया, वाइट सॉस पास्ता विद गार्लिक ब्रेड, बट ਇਹਦੇ ਨਾਲ ਜੋ ਇਹਨਾਂ ਨੇ ਹਾਂ ਇਹ ਹੈ ਬਰੋਕਲੀ ਰਾਈਟ ਬ్రో। ਸੋ ਵਿਦ ਗਾਰਲਿਕ ਬ੍ਰੈਡ ਐਂਡ ਆਪਾਂ ਹੁਣ ਕਰਨ ਲੱਗੇ ਟੇਸਟ ਐਂਡ ਦੱਸਦੇ ਕਿਵੇਂ ਹੈ। ਪਾਸਤਾ ਰਹਿ ਗਿਆ ਆਪਣਾ, ਸੌਰੀ ਪਾਸਤਾ ਆ ਗਿਆ, ਪੀਜ਼ਾ ਰਹਿ ਗਿਆ, ਪੀਜ਼ਾ ਖਾ ਕੇ ਮਿਲਦੇ ਹਾਂ। ਇੱਕ ਗੱਲ ਹੈ, ਚਾਹੇ ਰਸ਼ ਘੱਟ ਹੈ, ਲੋਕ ਘੱਟ ਰਹਿਣ ਆਉਂਦੇ, ਲੋਕਾਂ ਨੂੰ ਘੱਟ ਪਤਾ ਹੋਵੇ, ਬਟ ਜੋ ਮੇਨਟੇਨ ਰੱਖਿਆ ਹੋਇਆ, ਮੇਨਟੇਨੈਂਸ ਇੱਕ ਨੰਬਰ ਰੱਖਿਆ ਹੋਇਆ ਔਰ ਬਹੁਤ ਸੋਹਣਾ। ਜਿਵੇਂ ਆ ਬ੍ਰਿਜ ਹੋ ਗਿਆ ਅਤੇ ਬਿਲਕੁਲ ਸਾਹਮਣੇ ਪਾਰਕ, ਬਹੁਤ ਕਲੀਨ, ਨੈਟ ਐਂਡ ਕਲੀਨ ਪਾਰਕ। ਇੱਥੇ ਰੈਪਿਡ ਵਗੈਰਾ ਵੀ ਹੈ ਨਾ। ਸੋ ਜੰਗਲ ਸਫਾਰੀ ਵਿੱਚ ਜਦੋਂ ਤੁਸੀਂ ਜਾਂਦੇ ਹੋ, 4 ਲੈਪੜ ਨੇ 1 ਬੱਚਾ, 4 ਰੈਪਿਡ ਨੇ 1 ਬੱਚਾ ਹੈ। ਸੋ ਤੁਹਾਨੂੰ ਕਿਸਮ ਦਾ ਦੇਖਣ ਨੂੰ ਮਿਲ ਸਕਦੇ ਨੇ, ਜਾਂ ਫਿਰ ਹੋਰ ਜਾਨਵਰ ਵੀ ਨੇ, ਉਹ ਵੀ ਦੇਖ ਸਕਦੇ ਹੋ। ਸੋ ਆਹ ਰੂਮ ਦੀ ਬਾਲਕੋਨੀ ਵਗੈਰਾ ਹੋ ਗਈ ਐਂਡ ਆਹ ਸਾਰਾ ਵਿਊ ਹੋ ਗਿਆ, ਘੈਂਟ ਹੈ। ਸੋ ਘੈਂਟ ਹੈ ਕਿੱਕਰ ਲੌਜ, ਔਰ ਤੁਸੀਂ ਇੱਥੇ ਆ ਕੇ ਬਰਥਡੇ ਸੈਲੀਬ੍ਰੇਟ ਵੀ ਕਰ ਸਕਦੇ ਹੋ, ਘੈਂਟ ਹੈ ਸਾਰਾ ਕੁਛ। ਔਰ ਆਹ ਰੂਮ ਵਗੈਰਾ ਹੋ ਗਏ ਜਿਨ੍ਹਾਂ ਦੀ ਕੋਸਟ 10-12 ਹਜ਼ਾਰ ਰੁਪਈਆ, ਔਰ ਉੱਪਰ ਰੈਸਟੋਰੈਂਟ ਹੋ ਗਿਆ, ਨੀਚੇ ਰਿਸੈਪਸ਼ਨ ਹੋ ਗਈ। ਔਰ ਆਹ ਤੁਹਾਨੂੰ ਦੱਸਿਆ ਸੀ ਪਹਿਲਾਂ ਦੱਸਿਆ ਸੀ ਕਿ ਐਡਵੈਂਚਰ ਵਗੈਰਾ ਹੋ ਗਈ। ਐਡਵੈਂਚਰ 40 ਹੋ ਗਏ। ਸੋ ਹੁਣ ਇੱਥੋਂ ਆਪਾਂ ਕਰ ਰਹੇ ਹਾਂ ਲੈਫਟ। ਓਕੇ, ਸੋ ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਟੇਕ ਕੇਅਰ ਐਂਡ ਬਾਏ ਬਾਏ, ਟਾਟਾ। It all worth it, I'm still searching and I'm still learning. I want a life that's filled with memories.